लाइव होए आ जी टिकरी बॉर्डर तो इत्थे डॉक्टर स्वाइमान जी की टीम के वलों विसाखी के उत्ते एक प्रोग्राम ऑर्गेनाइज करवाया सी जिदे विच साडे पंजाब दे उगे कलाकार हरजीत हरमन जी ते उन्हां दे नाल रंगले सरदारां दी टीम है वो इत्थे पहुंचे हुए ने इन्हां दे नाल गलबात करदे आ। सत श्री अकाल जी सारिआं नूं। सत श्री अकाल भाई। हाँ जी भाई जी, तुसीं इत्थे आए हो वेख के फैसटिवल वेख के किवें लग रहा है, तजर्बा शेयर करो अपना प्लीज। भाई जी, सब तो पहला तो मेरे वालों सारिआं नूं विसाखी दीआं बहुत बहुत मुबारकां ते अरदास है परमात्मा अगे। ये त्यौहार है जिहड़ा आप सब लई खुशियां ते खेड़े लैके आवे। कई पक्षां तो जिहड़ी विसाखी आ साडे नाल जुड़ी हुई आ, आर्थिक पक्षों जां किसान दी जिहड़ी फसल है उहदी मेहनत दा जिहड़ा आमदा उह आउंदी आ, उहनूं पैसा मिलदा, कमाई उहदी विसाखी तो हुंदी आ। आई विसाखी खेतां दी मुक गई राखी। तो दूसरे पक्ष तो धार्मिक तौर पर असीं जुड़े हुए हां, श्री गुरु गोबिंद सिंह जी ने खालसा पंथ की स्थापना भी विसाखी वाले दिन की, कुछ कौड़ियां यादा भी ने जल्हे बाग वर्गियां जिहड़ियां जुड़ियां ने। पर अज की जिहड़ी विसाखी है मेरी जिंदगी दे विच कहूँगा बड़ी खास आ। मैं रंगले पंजाब ग्रुप के मुंडे नौजवान अज पंजाबियों ने दर्शाता कि असी अज भी गुरु गोबिंद सिंह जी ने दिते हुए सिद्धांतों पर चलदे हां ते हक सच लई लड़न लई उस परंपरा नूं जारी रख्या होया। इस दा सबूत ये बॉर्डर ने जिथे किसान बैठे ने अज टिकरी बॉर्डर के उत्ते बहुत वड्डा जिहड़ा टूरनामेंट अज करवाया जा रहा है। विसाखी का मेला भी है, सभ्याचारक प्रोग्राम भी है, नाल गेमां भी ने, कबड्डी फुटबॉल मेरा हर प्रकार की जिहड़ी गेम है, कुश्तियां ते साडा जी अज इत्थे जिहड़ा सभ्याचारक गीत या कुछ किसानी नाल कुछ आर्थिक पक्ष तो जुड़े हुए गीत आ जिहड़े असी अज इत्थे पेश करने ने। जी जदों आपां पंजाब दे विचों चले सी नवंबर 26 नवंबर नूं, उदों सारे कहिंदे सी आपां 6-6 महीने दी तां घट्टो घट्ट तैयारी कीती हुई है। असीं कहा सी असीं सारे त्यौहार आउण वाले इत्थे मनावांगे, नवां साल इत्थे मनावांगे, होला मोहल्ला विसाखी इत्थे मनावांगे। शायद कितें ना कितें लोकां नूं उदों मजाक लगदा सी, पर आपां उह चीज़ां नूं सच करके विखाया। तो सरकार नूं अग्गे तुसीं की कहना चाहोगे, क्योंकि लोग हुण कह रहे आ वी साडी जिहड़ी तैयारी है ਉਹ 2024 ਤੱਕ ਦੀ ਹੈ, ਜਦੋਂ ਤੱਕ ਦੀ ਬੀਜੇਪੀ ਸਰਕਾਰ ਦੀ ਮਨਿਆਦ ਖਤਮ ਹੋ ਜਾਏਗੀ, ਅਸੀਂ ਉਦੋਂ ਤੱਕ ਵੀ ਬੈਠਣ ਲਈ ਤਿਆਰ ਹਾਂ। ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਕਿਵੇਂ ਸਰਕਾਰ ਨੂੰ ਮੰਨ ਜਾਣਾ ਚਾਹੀਦਾ, ਵੀ ਕਿੰਨੇ ਕੁ ਦ੍ਰਿੜ ਇਰਾਦੇ ਨੇ ਇੱਥੇ ਬੈਠੇ ਬਜ਼ੁਰਗਾਂ ਦੇ, ਨੌਜਵਾਨਾਂ ਦੇ, ਜਾਂ ਸਾਰਾ ਹੁੰਦਾ ਪੂਰਾ ਦੇਸ਼ ਸਾਡੇ ਨਾਲ ਆ, ਉਹਦੇ ਬਾਰੇ ਤੁਸੀਂ ਜ਼ਰੂਰ ਦੱਸੋ। ਬਿਲਕੁਲ ਜੀ, ਆਪਾਂ ਸਾਰੇ ਦੇਖਦੇ ਹਾਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਅੰਦੋਲਨ ਐਡਾ ਕੀਤਾ ਹੀ ਨਹੀਂ, ਅਸੀਂ ਥੋੜ੍ਹੇ ਬਹੁਤੇ ਛੋਟੀਆਂ ਸਟੇਟ ਲੈਵਲ ਦੀਆਂ ਆਪਣੀਆਂ ਮੰਗਾਂ ਹੁੰਦੀਆਂ ਉਹ ਆਪਾਂ ਛੇਤੀ ਮਨਵਾ ਲੈਂਦੇ ਸੀ, ਪਰ ਹੁਣ ਜਿਹੜੀ ਟੱਕਰ ਪਈ ਹੋਈ ਆ ਸਾਡੇ ਕਿਸਾਨਾਂ ਦੀ ਆ ਉਹ ਸੈਂਟਰ ਦੇ ਨਾਲ ਆ, ਕੋਈ ਛੋਟੀ ਮੋਟੀ ਚੀਜ਼ ਨਹੀਂ, ਉਹਨਾਂ ਨੇ ਸਾਰੀ ਤਿਆਰੀ ਕਰ ਰੱਖੀ ਹੋਈ ਹੈ ਕਾਨੂੰਨ ਲਾਗੂ ਕਰਨ ਦੀ ਅਤੇ ਵਾਪਸ ਕਰਾਉਣਾ। ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਜਦੋਂ ਸ਼ੁਰੂ ਹੋਇਆ ਮੈਂ ਵੀ ਉਦੋਂ ਸੋਚਦਾ ਸੀ ਵੀ ਇਹ ਮੋਦੀ ਸਾਹਿਬ ਨੇ ਜਿਹੜੇ ਬੋਲਣਗੇ ਇਸ ਵਿਸ਼ੇ ਦੇ ਉੱਤੇ, ਪਰ ਅੱਜ ਪਤਾ ਲੱਗਦਾ ਕਿ ਦੁਨੀਆ ਦੇ ਉੱਤੇ ਜਿਹੜਾ ਅੰਦੋਲਨ ਹੈ ਛਾਇਆ ਹੋਇਆ, ਬਹੁਤ ਵੱਡੀਆਂ ਪ੍ਰਾਪਤੀਆਂ ਇਸ ਅੰਦੋਲਨ ਨੇ ਹੁਣ ਤੱਕ ਖੱਟ ਲਈਆਂ ਨੇ। ਹਰਿਆਣਾ ਖੜਾ ਹੋ ਗਿਆ, ਰਾਜਸਥਾਨ ਆਪਸ ਵਿੱਚ ਭਾਈਚਾਰਕ ਸਾਂਝ ਵਧੀਆ, ਸਾਰੇ ਕਿਸਾਨ ਇੰਡੀਆ ਦੇ ਇਕੱਠੇ ਹੋ ਗਏ। ਪਰ ਇੱਕ ਮੈਨੂੰ ਕਿਸੇ ਦੀ ਗੱਲ ਯਾਦ ਆ, ਕਹਿੰਦਾ ਜਦੋਂ ਭਲਵਾਨਾਂ ਦੀ ਪੂਰੀ ਕੁਸ਼ਤੀ ਫਸੀ ਹੁੰਦੀ ਆ, ਉਦੋਂ ਮਿੱਟੀ ਫੜੀ ਹੁੰਦੀ ਆ, ਉਦੋਂ ਕੋਈ ਵੀ ਹਰਕਤ ਨਹੀਂ ਹੁੰਦੀ, ਬਸ ਇਹ ਦੇਖਿਆ ਜਾਂਦਾ ਵੀ ਹੋਊ ਕੀ, ਤਾਂ ਉਦੋਂ ਰਿਜ਼ਲਟ ਆਉਣ ਵਾਲਾ ਹੁੰਦਾ। ਮੈਨੂੰ ਲੱਗਦਾ ਇਹ ਸਮਾਂ ਹੈ, ਰਿਜ਼ਲਟ ਆਉਣ ਵਾਲਾ ਸਮਾਂ, ਸਰਕਾਰ 'ਚ ਦੇਖ ਰਹੀ ਹੈ ਆਪਣੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਕਿੰਨੀ ਕੁ ਇਹਨਾਂ 'ਚ ਪਾਵਰ ਹੈ। ਪਰ ਮੈਂ ਹੁਣ ਜਦੋਂ ਆਇਆ ਸੰਗਰੂਰ ਵੱਲ ਦੀ, ਉੱਥੋਂ ਰਸਤੇ ਦੇ ਵਿੱਚ ਟਰਾਲੀਆਂ 'ਚ ਸਾਡੀਆਂ ਭੈਣਾਂ ਬਜ਼ੁਰਗ, ਉੱਥੋਂ ਪਤਾ ਲੱਗਦਾ ਕਿ ਗਿਣਤੀਆਂ ਨਹੀਂ ਕੀਤੀ ਜਾਂਦੀ, ਇਹਨਾਂ ਦੇ ਹੌਸਲੇ ਨੇ ਜਿਹੜੇ ਕੁਛ ਕੰਮਾਂਕਾਰਾਂ ਕਰਕੇ ਅਸੀਂ ਪਿੰਡਾਂ ਨਾਲ ਸੰਬੰਧ ਰੱਖਦੇ ਹਾਂ, ਥੋੜ੍ਹੀ ਜੀ ਲੋਕ ਕੰਮਾਂ 'ਚ ਵੀ ਰੁੱਝੇ ਹੋਏ ਨੇ, ਪਰ ਇਹ ਮੈਨੂੰ ਵੀ ਪਤਾ ਸੀ ਨਹੀਂ, ਅਸੀਂ ਵੀ ਹਾਂ ਅਤੇ ਸਾਰਾ ਇਹ ਅੰਦੋਲਨ ਹੈ ਜਿਹੜਾ ਹੋਰ ਜ਼ੋਰ ਸ਼ੋਰ ਨਾਲ ਵਾਢੀ ਤੋਂ ਬਾਅਦ ਸ਼ੁਰੂ ਹੋ ਜੂਗਾ, ਅਤੇ ਹੁਣ ਵੀ ਲੋਕਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਨੇ, ਅਤੇ ਰੌਣਕ ਮੇਲਾ ਲੱਗਿਆ ਹੋਇਆ ਪੂਰਾ ਵਿਸਾਖੀ ਵਾਲਾ ਮਾਹੌਲ ਜਿਹੜਾ ਦੇਖਣ ਵਾਲਾ, ਅਤੇ ਸਰਕਾਰ ਨੂੰ ਝੁਕਣਾ ਪੈਣਾ, ਬੇਸ਼ੱਕ ਉਹ ਭੁਲੇਖੇ 'ਚ ਰਹੇ ਜਾਂ ਨਾ ਰਹੇ ਇਹ ਉਹਨੇ ਸੋਚਣਾ, ਪਰ ਅਸੀਂ ਤਾਂ ਅਪੀਲ ਕਰਾਂਗੇ ਕਿ ਮੋਦੀ ਸਾਹਿਬ ਜਾਂ ਸਰਕਾਰ ਦਾ ਕੋਈ ਵੀ ਸਾਨੂੰ ਦੇਖਦਾ ਹੋਵੇ ਕਿ ਇਹਨਾਂ ਕਿਸਾਨਾਂ ਦੀ ਮਿਹਨਤ ਕਸ਼ ਲੋਕਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ 'ਤੇ ਗੌਰ ਕਰਨੀ ਚਾਹੀਦੀ ਆ, ਅਤੇ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ, ਅਤੇ ਇਸ ਮੁੱਦੇ ਨੂੰ ਨਿਪਟਾਉਣਾ ਚਾਹੀਦਾ। ਇੱਕ ਗਾਇਕਾਂ ਦਾ ਭਾਈਚਾਰਾ ਜਿਹੜਾ ਆਪਣਾ ਪੰਜਾਬ ਦਾ ਹੋਵੇ ਚਾਹੇ ਹਰਿਆਣੇ ਦਾ ਹੋਵੇ ਹੋਰ ਨਾਲ ਸੂਬਿਆਂ ਦਾ, ਉਹਨਾਂ ਨੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਇੱਕ ਤਾਂ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਵਾਰ ਵਾਰ, ਅਸੀਂ ਸਮਝਦੇ ਹਾਂ ਕਿ ਜਿਹੜਾ ਉਹਨਾਂ ਨੇ ਜਿਹੜਾ ਉਹਨਾਂ ਦੀ ਦੇਣ ਹੈ ਉਸ ਇਸ ਮੋਰਚੇ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਹੈ। ਉਹਨਾਂ ਦੇ ਗੀਤਾਂ ਨੇ ਜਿਵੇਂ ਢਾਡੀ ਵਾਰਾਂ ਦਾ ਕੰਮ ਕੀਤਾ ਨੌਜਵਾਨਾਂ ਦੇ ਵਿੱਚ ਜੋਸ਼ ਭਰਨ ਦੇ ਲਈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਚਾਹੇ ਉਹ ਗੀਤਾਂ ਦੇ ਜ਼ਰੀਏ ਹੋਵੇ, ਉਸ ਤੋਂ ਬਾਅਦ ਜਿਵੇਂ ਜਿਵੇਂ ਅੰਦੋਲਨ ਦੇ ਦੌਰ ਬਦਲਦੇ ਗਏ, ਹੁਣ ਇੱਕ ਪਿੱਛੇ ਇਹ ਦੌਰ ਆਇਆ ਸੀ ਕਿਤੇ ਨਾ ਕਿਤੇ ਏਕੇ 'ਚ ਜਦੋਂ ਕਮੀ ਆਈ, ਤਾਂ ਉਦੋਂ ਸਿੰਗਰਾਂ ਨੇ ਵਿੱਚ ਬਹੁਤ ਜ਼ੋਰ ਲਾ ਕੇ ਉਸ ਏਕੇ ਨੂੰ ਬਰਕਰਾਰ ਕਰਨ ਦੇ ਵਿੱਚ ਸਫਲਤਾ ਵੀ ਵੱਡੀ ਹਾਸਲ ਕੀਤੀ ਹੈ। ਤਾਂ ਹੁਣ ਅੱਗੇ ਆਉਣ ਵਾਲਾ ਦੌਰ ਹੈ,
ਤੁਸੀਂ ਆਪਣੇ ਜਿਹੜਾ ਤੁਹਾਡਾ ਭਾਈਚਾਰਾ ਤੁਸੀਂ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿਉਂਕਿ ਪਹਿਲਾਂ ਦੇ ਨਾਲੋਂ ਹੁਣ ਕਿਤੇ ਨਾ ਕਿਤੇ ਸ਼ਮੂਲੀਅਤ ਘਟੀ ਹੈ ਆਪਾਂ ਨੂੰ ਇਸ ਚੀਜ਼ ਨੂੰ ਥੋੜ੍ਹਾ ਸਮਝਣਾ ਚਾਹੂਗਾ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਤੁਹਾਡੇ ਜ਼ਰੀਏ ਜਿਹੜਾ ਗਾਇਕਾਂ ਦਾ ਭਾਈਚਾਰਾ ਪੰਜਾਬ ਦੇ ਅੰਦਰ ਦਾ ਸਾਰਿਆਂ ਦਾ ਉਹ ਹੁਣ ਹਾਜ਼ਰੀਆਂ ਦੁਬਾਰਾ ਭਰਨ ਕਰਨ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਤੁਹਾਡੇ ਜ਼ਰੀਏ ਵੀ ਅਸੀਂ ਕਹਿਣਾ ਚਾਹਾਂਗੇ ਤੁਸੀਂ ਇਹਦੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਆਪਣੇ ਭਾਈਚਾਰੇ ਨੂੰ ਸੰਦੇਸ਼ ਦੇਣਾ ਚਾਹੋਗੇ ਇਹ ਵੀ ਸਾਨੂੰ ਪਲੀਜ਼। ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਲਾਕਾਰ ਭਾਈਚਾਰਾ ਸ਼ੁਰੂ ਤੋਂ ਇਸ ਅੰਦੋਲਨ ਦੇ ਨਾਲ ਜੁੜਿਆ ਹੋਇਆ, ਕਈ ਦਿਲੋਂ ਜੁੜਿਆ, ਕਈ ਫੋਟੋਆਂ ਖਿਚਾਉਣ ਆਉਂਦੇ ਸੀ। ਮੈਂ ਕਹੂੰਗਾ ਹੁਣ ਵਕਤ ਦਾ ਟਾਈਮ ਹੈ ਅਤੇ ਹੁਣ ਤੁਹਾਨੂੰ ਖੜਨ ਦਾ ਫਰਜ਼ ਆ ਸਾਰੇ ਕਲਾਕਾਰ ਭਰਾਵਾਂ ਨੂੰ। ਅਤੇ ਮੇਰੇ ਖਿਆਲ ਦੇ ਵਿੱਚ ਜਿਹੜੇ ਸ਼ੁਰੂ ਤੋਂ ਜੁੜਿਆ ਉਹ ਤਾਂ ਹੁਣ ਤੱਕ ਵੀ ਜੁੜਿਆ ਹੋਇਆ ਸੀ। 13 ਆ ਪਿੱਛੇ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ, ਉੱਥੇ ਸਿੰਘੂ ਬਾਰਡਰ 'ਤੇ ਗਏ, ਹੁਣ ਵਿਸਾਖੀ ਨੂੰ ਇੱਥੇ ਜਦੋਂ ਵੀ ਮੌਕਾ ਮਿਲਦਾ ਸੀ ਮਤਲਬ ਆਉਂਦੇ ਜਾਂਦੇ ਰਹਿੰਦੇ ਹਾਂ। ਅਤੇ ਮੈਂ ਇਹ ਅਹਿਸਾਨ ਵੀ ਨਹੀਂ ਕਹੂੰਗਾ ਕਿਉਂਕਿ ਅਸੀਂ ਵੀ ਇਸ ਕਿੱਤੇ ਦੇ ਨਾਲ ਜੁੜੇ ਹਾਂ, ਜਿਹੜੀ ਖੇਤੀ ਆ ਇਹ ਪੰਜਾਬ ਦੀ ਨਹੀਂ ਕਹੂੰਗਾ ਬਲਕਿ ਹਿੰਦੁਸਤਾਨ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ। ਸਾਰੇ ਧੰਦੇ ਚਾਹੇ ਉਹ ਗਾਇਕੀ ਹੋਵੇ ਅਤੇ ਸਾਰਿਆਂ ਦੀ ਖੁਸ਼ਹਾਲੀ ਹੈ ਜਿਹੜੀ ਇਸ ਕਿੱਤੇ ਨਾਲ ਜੁੜੀ ਆ। ਇਹ ਸਾਡਾ ਆਪਣਾ ਫਰਜ਼ ਆ ਕਿ ਸਾਡੇ ਕਿਸਾਨਾਂ 'ਤੇ ਨਹੀਂ, ਸਾਡੇ ਬਿਜ਼ਨਸ, ਸਾਡੇ ਧੰਦਿਆਂ 'ਤੇ ਵੀ ਇਹ ਇੱਕ ਅਟੈਕ ਹੈ। ਸੋ ਅਸੀਂ ਆਪਣਾ ਇਸ ਕਰਕੇ ਕਿਸੇ 'ਤੇ ਅਹਿਸਾਨ ਕਰਨ ਲਈ ਸਿਰਫ ਆਪਣਾ ਫਰਜ਼ ਆਪਣੇ ਬਜ਼ੁਰਗਾਂ ਲਈ, ਆਪਣੇ ਭਰਾਵਾਂ ਲਈ, ਆਪਣੀਆਂ ਮਾਤਾਵਾਂ ਲਈ ਖਾਸ ਕਰਕੇ ਕਹੂੰਗਾ ਕਿ ਅਸੀਂ ਆਪਣੇ ਲਈ ਇੱਥੇ ਆਉਂਦੇ ਹਾਂ ਜੀ। ਇੱਕ ਹੋਰ ਮੈਂ ਨਾਲ ਦਰਸ਼ਕਾਂ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ, ਪਿਛਲੀ 23 ਤਰੀਕ ਨੂੰ ਮਤਲਬ ਵੀਰ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਸਿੰਘੂ ਬਾਰਡਰ 'ਤੇ। ਉਹ ਸਾਡੇ ਕੁਛ ਤਕਨੀਕੀ ਕਾਰਨਾਂ ਕਰਕੇ, ਕੁਛ ਮੈਨ ਪਾਵਰ ਦੀ ਘਾਟ ਕਰਕੇ ਅਸੀਂ ਉਹਨੂੰ ਅਸੀਂ ਨਹੀਂ ਵਿਖਾ ਪਾਏ ਆਪਣੇ ਮਤਲਬ ਚੈਨਲ ਦੇ ਉੱਤੇ ਜ਼ਿਆਦਾ, ਅਤੇ ਬਟ ਅਸੀਂ ਕੁਛ ਰਿਕਾਰਡ ਪਾਏ ਸੀਗੇ ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਵੀ ਚਾਹੁੰਦੇ ਹਾਂ, ਸੰਗਤ ਤੋਂ ਵੀ, ਕਿਉਂਕਿ ਸੰਗਤ ਨੇ ਵੀ ਡਿਮਾਂਡ ਕੀਤੀ ਸੀ ਇਹ ਗੱਲ, ਕਿਉਂਕਿ ਔਨ ਰਿਕਾਰਡ ਹੈ ਤਾਂ ਅਸੀਂ ਔਨ ਰਿਕਾਰਡ ਹੀ ਉਸ ਚੀਜ਼ ਦੀ ਮਾਫੀ ਵੀ ਚਾਹਾਂਗੇ ਤੁਹਾਡੇ ਤੋਂ। ਸਮੂਹ ਸੰਗਤਾਂ ਦਾ ਕਿਤੇ ਨਾ ਕਿਤੇ ਫਰਕ ਪੈਂਦਾ ਇੱਥੇ ਸਿੰਘੂ 'ਤੇ ਵੀ ਲੋਕਾਂ ਨੇ ਕਿਹਾ ਕਿ ਹਾਂ ਉਸ ਚੀਜ਼ ਨੂੰ ਕਰਨਾ ਚਾਹੀਦਾ ਸੀ, ਅਸੀਂ ਕਰ ਨਹੀਂ ਪਾਏ, ਅਸੀਂ ਤੁਹਾਡੇ ਤੋਂ ਵੀ ਮਾਫੀ ਚਾਹੁੰਦੇ ਹਾਂ, ਅਤੇ ਜਿਹੜੇ ਲੋਕਾਂ ਦੇ ਦਿਲ ਨੂੰ ਇਹ ਚੀਜ਼ ਲੱਗੀ ਸੀ ਉਹਨਾਂ ਤੋਂ ਵੀ ਅਸੀਂ ਮਾਫੀ ਚਾਹਾਂਗੇ। ਨਹੀਂ ਬਿਲਕੁਲ ਜੀ ਬਾਈ ਜੀ, ਇੱਥੇ ਔਰਗੇਨਾਈਜ਼ ਕਰਨਾ ਬਹੁਤ ਔਖਾ ਸੀ। ਆਪਣੇ ਪਿੰਡ 'ਚ ਜਦੋਂ ਛੋਟਾ ਜਿਹਾ ਪ੍ਰੋਗਰਾਮ ਕਰਦੇ ਹਾਂ ਬਹੁਤ ਮੈਨ ਪਾਵਰ ਹੁੰਦੀ ਆ, ਪਰ ਉੱਥੇ ਵੀ ਮੁਸ਼ਕਲ ਹੁੰਦਾ। ਮੈਂ ਤਾਂ ਇਹਨਾਂ ਨੂੰ ਦਾਤ ਦੇਊਂਗਾ ਜਿਹੜੇ ਐਡੇ ਵੱਡੇ, ਮੈਨੂੰ ਲੱਗਦਾ ਨਹੀਂ ਵੀ ਅੱਜ ਕੋਈ ਇੰਡੀਆ ਲੈਵਲ ਦਾ ਕੋਈ ਖਿਡਾਰੀ ਕਬੱਡੀ ਦਾ ਜਾਂ ਕੁਸ਼ਤੀ ਦਾ ਜਾਂ ਕੋਈ ਹੋਰ ਗੇਮ ਦਾ ਇੱਥੇ ਅੱਜ ਨਾ ਹੋਵੇ। ਕਲਾਕਾਰ ਵੀ ਪਹੁੰਚੇ ਹੋਏ ਨੇ ਔਰਗੇਨਾਈਜ਼ ਕਰਨ ਦਾ, ਥੋੜ੍ਹਾ ਜਿਹਾ ਹੁੰਦਾ ਕੋਈ ਨਹੀਂ, ਅਸੀਂ ਵੀ ਤੁਹਾਡੇ ਵਾਂਗੂ ਜੇ 6 ਮਹੀਨਿਆਂ ਦਾ ਰਾਸਣਾ ਸਾਲਾਂ ਵਧੀ ਬੈਠਣ ਨੂੰ ਤਿਆਰ ਆ। ਆਉਣ ਵਾਲੇ ਦਿਨਾਂ 'ਚ ਹੋਰ ਤਰੀਕੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਕਰਾਂਗੇ ਜੀ। ਧੰਨਵਾਦ ਤੁਹਾਡਾ, ਬਹੁਤ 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 ਮਿਹਰਬਾਨੀ।